ਨਵੰਬਰ ਦੇ ਵਿੱਚ ਝੂਮਰ ਪਾਉਂਦੇ ਕਿਰਨਾਂ ਦੇ ਵਣਜਾਰੇ, ਚਾਰੇ ਕੰਨੀਆਂ ਖਾਲੀ ਕਰਕੇ ਸ਼ਾਮੀ ਤੁਰੇ ਵਿਚਾਰੇ, ਵਾਂਗ ਫੁਹਾਰੇ ਹੱਸਦਾ ਹੱਸਦਾ ਜੋ ਦੂਰਾ ਹੋ ਜਾਂਦਾ, ਉਸ ਦੇ ਦਿਲ ਦਰਿਆ ਦੇ ਗਮ ਵਿੱਚ ਚੁੱਭੀ ਤਾਂ ਕੋਈ ਮਾਰੇ, ਆਪੋ ਆਪਣੀ ਵਹਿੰਗੀ ਚੁੱਕੀ ਹਰ ਕੋਈ ਤੁਰਿਆ ਜਾਂਦਾ, ਹਰ ਇੱਕ ਦੇਹੀ ਪੈਰਾਂ ਹੇਠਾਂ ਦਗਦੇ ਨੇ ਅੰਗਿਆਰੇ, ਹਰ ਇੱਕ ਦੇਹੀ ਪੈਰਾਂ ਹੇਠਾਂ ਦਗਦੇ ਨੇ ਅੰਗਿਆਰੇ। ਸ਼ੇਰ ਸਿੰਘ ਕੰਵਲ ਦੀਆਂ ਲਿਖੀਆਂ ਇਹਨਾਂ ਲਾਈਨਾਂ ਦੇ ਨਾਲ ਵਤਨ TV ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਹੀ ਹਾਰਦਿਕ ਅਤੇ ਨਿੱਘਾ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕੁਝ ਗੱਲਾਂ ਬਾਤਾਂ, ਕੁਝ ਗੀਤ ਅਤੇ ਨਾਲ ਦੀ ਨਾਲ ਹੀ ਵਤਨ ਡਾਇਰੀ ਸਾਡਾ ਸੈਗਮੈਂਟ ਅੱਜ ਦੇ ਇਸ ਪ੍ਰੋਗਰਾਮ ਦਾ ਹਿੱਸਾ ਰਹੇਗਾ। ਆਓ ਆਗਾਜ਼ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦਾ ਇਸ ਗੀਤ ਦੇ ਨਾਲ। ਚਾਂਦਣੀ ਨੇ ਪੁੰਨਿਆਂ ਤੇ ਜਲ ਸਾ ਲਗਾਇਆ, ਸੱਤਾ ਝੀਲ ਨੂੰ ਵੀ ਆਇਆ, ਚੰਦ ਮੁਖ ਮਹਿਮਾਨ ਸੀ। ਚਾਂਦਣੀ ਨੇ ਪੁੰਨਿਆਂ ਤੇ ਜਲ ਸਾ ਲਗਾਇਆ, ਸੱਤਾ ਝੀਲ ਨੂੰ ਵੀ ਆਇਆ, ਚੰਦ ਮੁਖ ਮਹਿਮਾਨ ਸੀ। ਰਿਸ਼ਮਾ ਨੇ ਰਿਸ਼ਮਾ ਨੇ ਉਹ ਰਿਸ਼ਮਾ ਨੇ ਦੂਧਿਆਂ ਦੇ ਪਾਈ ਸੀ ਪੋਸ਼ਾਕ, ਮਾਰੀ ਤਾਰਿਆਂ ਨੂੰ ਹਾਕ, ਉਹ ਤਾਂ ਹੋਰ ਹੀ ਜਹਾਨ ਸੀ। ਉਹ ਰਿਸ਼ਮਾ ਨੇ ਦੂਧਿਆਂ ਦੇ ਪਾਈ ਸੀ ਪੋਸ਼ਾਕ, ਮਾਰੀ ਤਾਰਿਆਂ ਨੂੰ ਹਾਕ, ਉਹ ਤਾਂ ਹੋਰ ਹੀ ਜਹਾਨ ਸੀ। ਰੁੱਖਾਂ ਥੱਲੇ ਡਿੱਗੇ ਪੈਸੀ ਹੋ ਕੇ ਲੱਟ ਬੋਰੇ ਜੀ, ਸ਼ਰਾਬੀ ਹੋ ਗਏ ਪੋਰੇ, ਪੀ ਕੇ ਤੁਪਕਾ ਤਰੇੜ ਦਾ। ਰੁੱਖਾਂ ਥੱਲੇ ਡਿੱਗੇ ਪੈਸੀ ਹੋ ਕੇ ਲੱਟ ਬੋਰੇ, ਸ਼ਰਾਬੀ ਹੋ ਗਏ ਪੋਰੇ, ਪੀ ਕੇ ਤੁਪਕਾ ਤਰੇੜ ਦਾ। ਸ਼ੋਖ ਜਿਹੀਆਂ ਸ਼ੋਖ ਜਿਹੀਆਂ ਸ਼ੋਖ ਜਿਹੀਆਂ ਮਹਿਕਾਂ ਨੇ ਫੇ ਆ ਕੇ ਸਮਝਾਇਆ, ਸੁਰਖਾਬ ਨੂੰ ਬੁਲਾਇਆ, ਜੋ ਤਰੀਕਾ ਦੱਸੇ ਮੇਲ ਦਾ। ਸ਼ੋਖ ਜਿਹੀਆਂ ਮਹਿਕਾਂ ਨੇ ਫੇ ਆ ਕੇ ਸਮਝਾਇਆ, ਸੁਰਖਾਬ ਨੂੰ ਬੁਲਾਇਆ, ਜੋ ਤਰੀਕਾ ਦੱਸੇ ਮੇਲ ਦਾ। ਐਡਮਿੰਟਨ ਸ਼ਹਿਰ ਤੋਂ ਗਗਨ ਵਿਧੂ ਵੱਲੋਂ ਇੱਕ ਪੁਸਤਕ ਰੱਬ ਦਾ ਫੋਨ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਪੁਸਤਕ ਦੇ ਵਿੱਚ ਨਸੀਹਤ ਦੇਣ ਵਾਲੀਆਂ ਛੋਟੀਆਂ ਛੋਟੀਆਂ ਕਹਾਣੀਆਂ ਹਨ। ਇਸ ਕਿਤਾਬ ਬਾਰੇ ਜਾਂ ਇਸ ਕਿਤਾਬ ਦੀ ਫ੍ਰੀ ਕਾਪੀ ਲਈ ਗਗਨ ਵਿਧੂ ਨੂੰ ਫੋਨ ਕਰ ਸਕਦੇ ਹੋ 780-885-9155। ਸ਼੍ਰੀ ਸੱਚਿਦਾਨੰਦ ਸਤਿਗੁਰੂ ਸਾਈਨਾਥ ਮਹਾਰਾਜ ਕੀ ਜੈ। ਜੈ ਸਾਈ ਰਾਮ, ਸਾਈਨਾਥ ਮਹਾਰਾਜ ਕੀ ਜੈ। ਹੋ ਸ਼ਿਰਡੀ ਸਾਈਂ ਬਾਬਾ ਮੰਦਿਰ ਕੀ ਤਰਫ ਸੇ ਆਪ ਸਭਕੋ ਬੜੇ ਹਰਸ਼ ਕੇ ਸਾਥ ਇਹ ਸੂਚਿਤ ਕਰ ਰਹੇ ਹੈ ਕਿ ਬਾਬਾ ਕੇ ਡਿਵੋਟਿਸ ਕੇ ਭਾਰੀ ਡਿਮਾਂਡ ਸੇ ਹਮ ਲੋਕ ਇੱਕ ਆਪਣੀ ਜਗ੍ਹਾ ਬਾਏ ਕੀ ਹੈ, 2.5 ਏਕੜ ਕੀ ਲੈਂਡ ਬਾਏ ਕੀ ਹੈ, ਜਿਸਮੇ ਕਿ ਹਮ ਲੋਕ ਸ਼ਿਰਡੀ ਕੇ ਸਾਈਂ ਬਾਬਾ ਕਾ ਮੰਦਿਰ ਬਣਾਏਗੇ, ਜਿਸਮੇ ਆਪ ਸਭੀ ਕਾ ਖੁੱਲ੍ਹੇ ਦਿਲ ਸੇ ਸਵਾਗਤ ਹੈ। ਆਪਸੇ ਅਨੁਰੋਧ ਹੈ, ਆਪਸੇ ਨਿਵੇਦਨ ਹੈ ਕਿ ਆਪ ਪਲੀਜ਼ ਕਮ ਫਾਰਵਰਡ ਵਿਥ ਯੋਰ ਫਾਈਨੈਂਸ਼ੀਅਲ ਸਪੋਰਟ, ਵਿਥ ਆਊਟਸਟੈਂਡਿੰਗ ਸਪੋਰਟ ਐਂਡ ਮੋਰਲ ਸਪੋਰਟ to make this project happen. This is a very noble project jisme aap sabhi ka sahyog bahut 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 prarthaniya hai. Kisi bhi jankari ke liye aap contact kar sakte hain 780-264-2255. Thank you very much. Jai Sai Ram.
ਨਵਾਂ ਜਾਂ ਪੁਰਾਣਾ ਘਰ ਜਾਂ ਕੋਈ ਕਾਰੋਬਾਰ ਵੇਚਣਾ ਜਾਂ ਖਰੀਦਣਾ ਹੋਵੇ ਤਾਂ ਰਿਅਲਟੀ ਐਗਜ਼ੀਕਿਊਟਿਵ ਪੋਲਾਰਿਸ ਤੇ ਹਰਜੀਤ ਸੰਧੂ ਨਾਲ ਗੱਲ ਕਰੋ। ਭਰੋਸੇਮੰਦ, ਵਿਸ਼ਵਾਸ ਪਾਤਰ ਅਤੇ ਕਾਬਲ ਪਿਛਲੇ 12 ਸਾਲਾਂ ਤੋਂ ਆਪਣੀ ਕਮਿਊਨਿਟੀ ਦੀ ਸੇਵਾ ਕਰ ਰਹੇ ਨੇ। ਬਿਲਡਰਸ ਤੋਂ ਨਵਾਂ ਘਰ ਖਰੀਦਣ ਅਤੇ ਮੋਰਗੇਜ ਵਗੈਰਾ ਲਈ ਵੀ ਤੁਹਾਡੀ ਪੂਰੀ ਤਰ੍ਹਾਂ ਸਹਾਇਤਾ ਕਰ ਸਕਦੇ ਨੇ। ਆਪਣੇ ਘਰ ਦੀ ਫ੍ਰੀ ਮਾਰਕੀਟ ਇਵੈਲੂਏਸ਼ਨ ਲਈ ਅੱਜ ਹੀ ਹਰਜੀਤ ਸੰਧੂ ਨੂੰ ਫੋਨ ਕਰੋ 780-233-3100 ਜਾਂ ਫਿਰ ਵਿਜ਼ਿਟ harjeetsandhu.com। ਆਪਣੇ ਸੁਪਨਿਆਂ ਦੇ ਘਰ ਦੀ ਚਾਬੀ ਲਓ ਹਰਜੀਤ ਸੰਧੂ ਤੋਂ। ਮੋਰਗੇਜ ਦੇ ਵਧੀਆ ਰੇਟ ਤੇ ਭਰੋਸੇਯੋਗ ਸੇਵਾਵਾਂ ਲਈ BMO ਬੈਂਕ ਆਫ ਮੋਨਟਰੀਅਲ ਦੇ ਮੋਰਗੇਜ ਸਪੈਸ਼ਲਿਸਟ ਰਾਜਵੀਰ ਸਿੰਘ ਹੁਣਾਂ ਨਾਲ ਗੱਲਬਾਤ ਕਰੋ 780-868-8690। DPM ਫਾਈਨੈਂਸ਼ੀਅਲ ਗਰੁੱਪ, ਅਸੀਂ ਪੂਰੇ ਅਲਬਰਟਾ ਭਰ ਦੇ ਵਿੱਚ ਹੈਵੀ ਡਿਊਟੀ ਕਮਰਸ਼ੀਅਲ ਵਹੀਕਲ ਲਈ ਲੋਨ ਉਪਲਬਧ ਕਰਾਉਣ ਲਈ 4 ਲੋਕੇਸ਼ਨਾਂ ਤੇ ਤੁਹਾਡੀ ਸੇਵਾ ਕਰਦੇ ਹਾਂ। Whether you're buying from vendors anywhere in Canada, private sales or auctions, as we deal with many banks, many credit unions, life insurance companies to be able to get you the best terms as far as the lowest down, the best interest rates and the most flexibility on your leases or loan. Edmonton ਸ਼ਹਿਰ ਦੇ ਵਿੱਚ ਗੱਲਬਾਤ ਕਰੋ ਜਗਜੀਤ ਸਿੱਧੂ ਹੁਣਾਂ ਨਾਲ 780-271-3187। ਕੈਲਗਰੀ ਸ਼ਹਿਰ ਦੇ ਵਿੱਚ ਪਾਲੀ ਸਿੰਘ 403-827-4375। DPM ਫਾਈਨੈਂਸ਼ੀਅਲ ਗਰੁੱਪ। ਕਾਰ ਐਕਸੀਡੈਂਟ, ਇਮੀਗ੍ਰੇਸ਼ਨ ਦਾ ਕੋਈ ਵੀ ਕੰਮ ਹੋਵੇ, ਤੁਸੀਂ ਕਿਸੇ ਵੀ ਕਿਸਮ ਦੀ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ, ਭਰੋਸੇਯੋਗ ਤੇ ਸਿਆਣੇ ਬਰਿਸਟਰ ਅਤੇ ਸੋਲਿਸਟਰ ਸਰਜਨ ਲੂਥਰਾ ਹੋਰਾਂ ਨੂੰ ਹਮੇਸ਼ਾ ਯਾਦ ਰੱਖੋ। ਤੁਹਾਡੀ ਕੋਈ ਵੀ ਕਾਨੂੰਨੀ ਸਮੱਸਿਆ ਲਈ ਤੁਸੀਂ ਆਪਣੇ ਸਰਜਨ ਲੂਥਰਾ ਨੂੰ ਹਮੇਸ਼ਾ ਯਾਦ ਰੱਖੋ। ਇਨ ਕੇਸ ਤੁਹਾਨੂੰ ਸਾਡੀ ਹੈਲਪ ਦੀ ਜ਼ਰੂਰਤ ਹੋਵੇ ਤੇ ਵੀ ਆਰ ਆਲਵੇਜ਼ ਐਟ ਯੂਅਰ ਸਰਵਿਸ। ਯੂ ਕੈਨ ਕਾਲ ਮੀ ਐਨੀ ਟਾਈਮ। ਮਾਈ ਫੋਨ ਨੰਬਰ ਇਜ਼ 780-466-4660। ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਆਪਣੇ ਸਾਰੇ ਕਲਾਇੰਟਸ ਨੂੰ ਸੈਟਿਸਫਾਈਡ ਤੇ ਖੁਸ਼ ਦੇਖਾਂ। ਜੀ ਹਾਂ, ਤੁਹਾਡੀਆਂ ਸਮੱਸਿਆਵਾਂ ਦਾ ਹੱਲ ਲੂਥਰਾ ਲਾਅ ਆਫਿਸ। आपकी ऑथराइज्ड बेल डीलर, बेल कनेक्शंस, पूरे वेस्टर्न कनाडा में 50 से भी ज्यादा लोकेशंस के साथ आपकी सेवा करते हुए गर्व महसूस करते हैं। बेल मोबिलिटी ਦੇ ਆਥੋਰਾਈਜ਼ਡ ਡੀਲਰ ਕਨੈਕਸ਼ਨਸ। ਬੈਲ ਮੋਬਿਲਿਟੀ ਦੇ ਸੈੱਲ ਫੋਨ ਲੈਣੇ ਹੋਣ ਜਾਂ ਫਿਰ ਬੈਲ ਐਕਸਪ੍ਰੈਸ ਵਿਊ ਡਿਸ਼ ਇੰਸਟਾਲ ਕਰਾਉਣੀ ਹੋਵੇ ਤਾਂ ਇੱਕ ਹੀ ਨਾਮ ਯਾਦ ਰੱਖੋ, ਕਨੈਕਸ਼ਨ। ਬੈਲ ਕਨੈਕਸ਼ਨ ਇਜ਼ ਐਕਸਲੈਂਟ, ਮੋਰ ਦੈਨ ਸੈਟੀਸਫਾਈਡ। 1-888-338-1050, call now. Fancy Doors and Moldings ਤੋਂ residential interior and exterior doors, bifolds, clown moldings, baseboards ਤੇ casing ਦੇ ਨਾਲ ਨਾਲ ਹਰ ਕਿਸਮ ਦੀਆਂ accessories ਤੇ locks ਵੀ ਲੈ ਸਕਦੇ ਹੋ। We also provide commercial fire rated doors for apartment buildings and hotels. Fancy Doors and Moldings ਦਾ ਪਤਾ 912935 Avenue ਅਤੇ ਫੋਨ ਨੰਬਰ 780-432-7700। ਪਾਵਰ ਹੋਮਸ, ਕੁਆਲਿਟੀ ਕਸਟਮ ਹੋਮ ਬਿਲਡਰ। ਪਾਵਰ ਹੋਮਸ ਕੋਲ ਐਡਮਿੰਟਨ ਦੇ ਹਰ ਖੇਤਰ ਦੇ ਵਿੱਚ ਲਾਟਾਂ ਉਪਲਬਧ ਨੇ। ਰਹਿਣ ਲਈ ਘਰ ਬਣਾਉਣਾ ਚਾਹੁੰਦੇ ਹੋ ਜਾਂ ਘਰ ਬਣਾ ਕੇ ਵੇਚਣ ਤੱਕ ਦੀਆਂ ਸੇਵਾਵਾਂ ਚਾਹੁੰਦੇ ਹੋ, ਵਾਜਬ ਕੀਮਤਾਂ, ਤਸੱਲੀ ਬਖਸ਼ ਕੰਮ, ਭਰੋਸੇਯੋਗ ਸੇਵਾਵਾਂ ਲਈ ਹੁਣੇ ਫੋਨ ਕਰੋ ਕੁਲਦੀਪ ਸਿੰਘ ਪਾਵਰ ਤੇ ਜਾਂ ਰਣਜੀਤ ਸਿੰਘ ਪਾਵਰ ਨੂੰ, ਫੋਨ ਨੰਬਰ 780-695-6595। ਪਾਵਰ ਹੋਮਸ ਕੋਲ ਬੋਮਟ ਦੇ ਵਿੱਚ ਵੱਡੇ ਤੇ ਛੋਟੇ ਘਰਾਂ ਲਈ ਲਾਟਾਂ ਤਿਆਰ ਬਰ ਤਿਆਰ ਨੇ। ਪਾਵਰ ਹੋਮਸ। ਗਲੋਬਲ ਐਜੂਕੇਸ਼ਨਲ ਟਰੱਸਟ ਪਲਾਨ ਵਿੱਚ ਆਪਣੇ ਬੱਚਿਆਂ ਦੀ ਉਚੇਰੀ ਵਿੱਦਿਆ ਲਈ ਪੂੰਜੀ ਜਮ੍ਹਾਂ ਕਰਕੇ ਤੁਸੀਂ ਪ੍ਰੋਵਿੰਸ਼ੀਅਲ ਅਤੇ ਫੈਡਰਲ ਦੀ $9200 ਤੱਕ ਦੀ ਗ੍ਰਾਂਟ ਲੈ ਸਕਦੇ ਹੋ। ਇਹ ਗ੍ਰਾਂਟ ਲੈਣ ਲਈ ਤੁਹਾਡੇ ਬੱਚੇ ਨੂੰ 2, 3, ਜਾਂ 4 ਸਾਲ ਸਕੂਲ ਨਹੀਂ ਜਾਣਾ ਪੈਂਦਾ, ਬਲਕਿ 3 ਹਫ਼ਤਿਆਂ ਦਾ ਕੋਰਸ ਲੈ ਕੇ ਵੀ ਤੁਸੀਂ ਪੂਰੀ ਦੀ ਪੂਰੀ ਗ੍ਰਾਂਟ ਦਾ ਲਾਭ ਉਠਾ ਸਕਦੇ ਹੋ। ਤੁਹਾਡਾ ਬੱਚਾ ਦੁਨੀਆ ਦੇ ਕਿਸੇ ਵੀ ਪੋਸਟ ਸੈਕੰਡਰੀ ਸਕੂਲ ਵਿੱਚ ਜਾ ਕੇ ਪੜ੍ਹ ਸਕਦਾ ਹੈ। ਜੇਕਰ ਤੁਹਾਡਾ ਬੱਚਾ ਨਹੀਂ ਵੀ ਪੜ੍ਹਦਾ ਤਾਂ ਗਲੋਬਲ RESP ਪਲਾਨ ਦੂਜੇ ਭੈਣ ਭਰਾ ਨੂੰ ਟ੍ਰਾਂਸਫਰ ਕੀਤੀ ਜਾ ਸਕਦੀ ਹੈ। ਟੂ ਲਰਨ ਮੋਰ ਅਬਾਊਟ ਗਲੋਬਲ RESP ਪਲਾਨ, ਕਾਲ ਕਵਲ ਸੰਧੂ ਟੂਡੇ ਐਟ 780-440-9310।
ਐਡਮਿੰਟਨ ਸ਼ਹਿਰ ਦੇ ਵਿੱਚ ਕਿਸੇ ਵੀ ਕਿਸਮ ਦੀ ਗ੍ਰੋਸਰੀ, ਤਾਜ਼ਾ ਸਬਜ਼ੀਆਂ, ਸਾਫ਼ ਸੁਥਰੀਆਂ ਦਾਲਾਂ, ਮਸਾਲੇ, ਮਠਿਆਈਆਂ ਜਾਂ ਰਸੋਈ ਦੀ ਵਰਤੋਂ ਵਿੱਚ ਆਉਣ ਵਾਲੇ ਬਰਤਨ ਖਰੀਦਣੇ ਹੋਣ ਤਾਂ ਸੇਵਾ ਦਾ ਮੌਕਾ ਦਿਓ ਏਸ਼ੀਅਨ ਗ੍ਰੋਸਰੀ ਸੈਂਟਰ ਵਾਲੇ ਬਲਕਾਰ ਥਿੰਦ ਹੋਣਾ ਨੂੰ। ਗ੍ਰੋਸਰੀ ਦੇ ਵਿੱਚ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਇਹਨਾਂ ਕੋਲ ਪੁਰਾਣੀਆਂ ਅਤੇ ਨਵੀਆਂ ਹਿੰਦੀ ਪੰਜਾਬੀ ਮੂਵੀਜ਼ ਦੀ ਬੇਸ਼ੁਮਾਰ ਕਲੈਕਸ਼ਨ ਹੈ। ਵੀ ਹੈਵ ਬਿਗੈਸਟ ਰੇਂਜ ਇਨ ਦਾ ਗ੍ਰੋਸਰੀ। ਇੱਥੋਂ ਤੁਸੀਂ ਵੈਸਟਰਨ ਯੂਨੀਅਨ ਰਾਹੀਂ ਇੰਡੀਆ ਪੈਸੇ ਭੇਜ ਜਾਂ ਮੰਗਵਾ ਵੀ ਸਕਦੇ ਹੋ। We are best in quality and prices. 1521 Millwoods Road East, phone number 7804615533. Asian Grocery Center. ਤਾਂ ਤੁਸੀਂ ਵੇਖ ਰਹੇ ਹੋ ਵਤਨ ਟੀ ਵੀ ਪ੍ਰੋਗਰਾਮ ਅਤੇ ਹੁਣ ਸਮਾਂ ਹੁੰਦਾ ਹੈ ਸਾਡੇ ਸੈਗਮੈਂਟ ਵਤਨਦਾਰੀ ਦਾ। ਐਡਮਿੰਟਨ ਸ਼ਹਿਰ ਦੇ ਵਿੱਚ ਨੌਰਕਵੈਸਟ ਕਾਲਜ ਵੱਲੋਂ ਇੱਕ ਸਪੈਸ਼ਲ ਲਰਨਿੰਗ ਸਕੂਲ ਖੋਲ੍ਹਿਆ ਜਾ ਰਿਹਾ ਹੈ। ਇਹ $20 million ਦਾ ਪ੍ਰੋਜੈਕਟ ਹੈ ਅਤੇ ਇਸ ਦੇ ਵਿੱਚ ਐਡਮਿੰਟਨ ਤੋਂ ਹੀ ਉੱਘੇ ਬਿਜ਼ਨਸਮੈਨ ਅਤੇ ਸਮਾਜ ਸੇਵਕ ਪ੍ਰੇਮ ਸਿੰਘ ਮਰਹੁਣਾ ਵੱਲੋਂ $2.5 million ਡੋਨੇਟ ਕਰਨ ਦਾ ਵਾਅਦਾ ਕੀਤਾ ਗਿਆ ਹੈ। ਉਸ ਬਾਰੇ ਸਪੈਸ਼ਲ ਰਿਪੋਰਟ ਲੈ ਕੇ ਹਾਜ਼ਰ ਨੇ ਸਰਦਾਰ ਗੁਰਪ੍ਰਿੰਦਰ ਸਿੰਘ ਸੰਧੂ। Maximizing opportunities, the Norquest campaign is raising $20 million to support student access to education and expansion of Norquest's downtown campus. This is your opportunity to unlock the potential of thousands of students and help fill Alberta's job vacancies with skilled workers. By supporting this once-in-a-lifetime project, you can help Norquest College to build our country with the talent and excitement of new Canadians. ਅੱਜ ਅਲਬਰਟਾ ਦੀ ਰਾਜਧਾਨੀ ਐਡਮਿੰਟਨ ਵਿੱਚ ਬਹੁਤ ਇਤਿਹਾਸਿਕ ਦਿਨ ਹੈ, ਜਿੱਥੇ ਨੌਰਕਸ ਕਾਲਜ ਦਾ ਜੋ ਨਾਂ ਡਾਕਟਰ ਪ੍ਰੇਮ ਸਿੰਘ ਮਾਰ ਲਰਨਿੰਗ ਸੈਂਟਰ ਰੱਖਿਆ ਜਾ ਰਿਹਾ। ਡਾਕਟਰ ਪ੍ਰੇਮ ਸਿੰਘ ਮਾਰ ਜੋ 1985 ਤੋਂ ਐਡਮਿੰਟਨ ਵਿੱਚ ਰਹਿ ਰਹੇ ਨੇ, ਇਹਨਾਂ ਨੇ ਵੱਖ ਵੱਖ ਹੋਰ ਸੰਸਥਾਵਾਂ ਨੂੰ ਬਹੁਤ ਵੱਡੀ ਡੋਨੇਸ਼ਨ ਦਿੱਤੀ ਆ, ਪਰ ਜੋ ਅੱਜ ਨੌਰਕਸ ਕਾਲਜ ਦੇ ਵਿੱਚ ਨਵੀਂ ਬਿਲਡਿੰਗ ਬਣ ਰਹੀ ਆ ਉਹਨੂੰ $2.5 million ਡੋਨੇਟ ਕਰਕੇ ਪੂਰੇ ਪੰਜਾਬੀ ਭਾਈਚਾਰੇ ਦਾ, ਪੂਰੇ ਹਿੰਦੁਸਤਾਨੀ ਦਾ ਨਾਂ ਉੱਚਾ ਕੀਤਾ। ਸਾਡੇ ਨਾਲ ਗੱਲਬਾਤ ਕਰਨ ਲਈ ਹਾਜ਼ਰ ਡਾਕਟਰ ਸਿੰਘ ਮਾਰ। ਡਾਕਟਰ ਸਾਹਿਬ, ਜੋ ਤੁਸੀਂ ਇਹ ਨੌਰਕਸ ਕਾਲਜ ਨੂੰ ਇਹ ਆਪਣਾ ਵੱਡਾ ਬਹੁਤ ਵੱਡੀ ਡੋਨੇਸ਼ਨ ਦਿੱਤੀ ਆ, ਕਿਸ ਤਰ੍ਹਾਂ ਮਨ ਦੇ ਵਿੱਚ ਆ? ਨੌਰਕਸ ਕਾਲਜ ਇੱਕ ਬਹੁਤ ਵੱਡਾ ਇੰਸਟੀਟਿਊਸ਼ਨ ਹੈ ਐਡਮਿੰਟਨ 'ਚ। ਸਾਡੇ ਇੱਥੇ 4 ਵੱਡੇ ਵੱਡੇ ਇੰਸਟੀਟਿਊਸ਼ਨਸ ਨੇ, ਯੂਨੀਵਰਸਿਟੀ ਆਫ ਐਲਬਰਟਾ ਹੈ, ਗ੍ਰੈਂਡ ਮਕੁਈਨ ਹੈ, ਕਨਕੋਰਡੀਆ ਹੈ, ਨੌਰਕਵੈਸਟ ਹੈ, ਅਤੇ ਇਹ ਬਹੁਤ ਸੋਹਣਾ ਕੰਮ ਕਰ ਰਹੇ ਨੇ। ਨੌਰਕਵੈਸਟ ਕਾਲਜ ਜੋ ਹੈ ਉਹ ਇਮੀਗ੍ਰੈਂਟਸ ਵਾਸਤੇ ਬਹੁਤ ਕੰਮ ਕਰਦਾ ਹੈ, ਦੇ ਜੋ ਇੰਗਲਿਸ਼ ਐਜ਼ ਫਸਟ ਲੈਂਗੁਏਜ ਹੈ ਜਾਂ ਜਿੰਨਾ ਵੀ ਸਟਾਰਟਿੰਗ ਟ੍ਰੇਨਿੰਗ ਹੈ ਇਮੀਗ੍ਰੈਂਟਸ ਵਾਸਤੇ ਉਹ ਬਹੁਤ ਕਰਦੇ ਨੇ। ਤੋ ਅਸੀਂ ਸੋਚਿਆ ਕਿ ਵੀ ਜੇ ਅਸੀਂ ਨੌਰਕਵੈਸਟ ਕਾਲਜ ਨੂੰ ਜੇ ਦਈਏ ਤਾਂ ਉਹਦੇ ਨਾਲ ਜੋ ਇਮੀਗ੍ਰੈਂਟਸ ਹੈ ਉਹਨਾਂ ਨੂੰ ਕਾਫੀ ਹੈਲਪ ਹੋਏਗੀ ਇਨ ਲਰਨਿੰਗ। ਅਤੇ ਇਹਨਾਂ ਦਾ ਨਵਾਂ ਵੱਡੀ ਬਿਲਡਿੰਗ ਬਣ ਰਹੀ ਹੈ, ਤੋ ਜਦੋਂ ਸਾਡੇ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਜੀ ਅਸੀਂ ਵੀ ਵਾਂਟ ਟੂ ਨੇਮ ਇਟ, ਐਂਡ ਸੋ ਅਸੀਂ ਕਿਹਾ ਠੀਕ ਹੈ ਜੀ, ਅਸੀਂ ਉਸ ਵਾਸਤੇ ਦੇ ਦਿੰਦੇ ਹਾਂ। It is my pleasure to welcome you to the launch of Maximizing Opportunities, the Norquest campaign. Today, we are embarking on the most ambitious fundraising initiative in the history of Norquest College. Thankful to the board, Dr. Abbott, Lynn, and other people for giving my family the distinct privilege of having our name associated with their institution. My family supports Norquest College because we share a vision of growth, founded in the academic opportunities for all Albertans.
Dr. Singhmar has established himself as a successful businessman and a hotelier, becoming president of Singhmar Development Inc., own group of companies, and Singhmar Acres. He served on the Judicial Council of Alberta and the Board of Trustees for Alberta Cancer Foundation. He currently sits on Board of Immigrant Access Fund for Alberta Branch, as well as on Concordia University Board of Governors. ਜਿਸ ਤਰ੍ਹਾਂ ਤੁਸੀਂ ਇਸ ਤੋਂ ਪਹਿਲਾਂ ਵੱਖ-ਵੱਖ ਹੋਰ ਵੀ ਕਈ ਸੰਸਥਾਵਾਂ ਦੇ ਵਿੱਚ ਬਹੁਤ ਵੱਡੀ ਕੰਟਰੀਬਿਊਸ਼ਨ ਕੀਤੀ ਹੈ, ਇਹ ਸਾਰਾ ਕੁਝ ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ ਇੱਥੇ ਆ ਕੇ ਕੰਟਰੀਬਿਊਟ ਕਰਨ ਦਾ? ਅਸੀਂ ਯੂਨੀਵਰਸਿਟੀ ਆਫ ਐਲਬਰਟਾ ਦੇ ਵਿੱਚ ਜਦੋਂ ਚੇਅਰ ਐਂਡ ਆਊਟ ਕੀਤੀ ਸੀ, ਉਹਦਾ ਕਾਰਨ ਇਹ ਸੀ ਕਿ ਯੂਨੀਵਰਸਿਟੀ ਆਫ ਐਲਬਰਟਾ ਦੇ ਵਿੱਚ ਹਿੰਦੁਸਤਾਨ ਦੇ ਬਾਰੇ ਕੋਈ ਟੀਚਿੰਗ ਨਹੀਂ ਸੀ, ਅਤੇ ਉੱਥੇ ਕੋਰੀਅਨ ਵੀ ਸੀ, ਅਤੇ ਉੱਥੇ ਚਾਈਨੀਜ਼ ਵੀ ਸੀ, ਅਤੇ ਉੱਥੇ ਜੈਪਨੀਜ਼ ਵੀ ਸੀ, ਅਤੇ ਪੋਲਿਸ਼ ਵੀ, ਸਾਰੀ ਕੰਟਰੀਜ਼ ਸੀ, ਹਿੰਦੁਸਤਾਨ ਬਾਰੇ ਨਹੀਂ ਸੀ। ਤੋ ਅਸੀਂ ਸੋਚਿਆ ਕਿ ਵੀ ਜੇ ਅਸੀਂ ਇੰਡੀਆ ਨੂੰ ਇੰਟਰੋਡਿਊਸ ਕਰਨਾ ਹੈ ਯੂਨੀਵਰਸਿਟੀ 'ਚ, ਤੋ ਇੱਕ ਚੇਅਰ ਅਸੀਂ ਅਡਾਪਟ ਕੀਤੀ ਜੋ ਹਿੰਦੁਸਤਾਨ ਨੂੰ ਆਜ਼ਾਦ ਸ਼ਤਰੂ ਤੋਂ ਲੈ ਕੇ ਅਤੇ ਹਰਸ਼ਵਰਧਨ ਤੱਕ ਟੀਚ ਕਰਦੀ ਹੈ, ਤੋ 500 BC to 500 AD ਰਫਲੀ। ਅਤੇ ਉਹਦੇ ਨਾਲ ਕੀ ਹੈ ਕਿ ਵੀ ਜੋ ਯੂਨੀਵਰਸਿਟੀ ਦੇ ਵਿੱਚ ਜਾਂ ਸਾਰੇ ਦੁਨੀਆ ਦੇ ਵਿੱਚ ਇੱਕ ਤਰ੍ਹਾਂ ਦੀ ਇੱਕ ਜੋ ਚੇਅਰ ਕ੍ਰੀਏਟ ਹੋਈ ਹੈ, ਉਹ ਇੱਕ ਇਕੱਲੀ ਚੇਅਰ ਹੈ ਉਸ ਤਰ੍ਹਾਂ ਦੀ। ਤੋ ਉਹਦੇ ਨਾਲ ਅਸੀਂ ਸੋਚਿਆ ਕਿ ਵੀ ਇੱਕ ਹਿੰਦੁਸਤਾਨ ਸਕੇਲ ਦੇ ਉੱਤੇ ਆਜੂਗਾ। ਅਤੇ ਆਰਟ ਗੈਲਰੀ ਦੇ ਵਿੱਚ ਅਸੀਂ ਜਦੋਂ ਡੋਨੇਟ ਕੀਤਾ, ਤਾਂ ਉਹਦਾ ਕਾਰਨ ਇਹ ਸੀ ਕਿ ਵੀ ਜੋ ਕਲਚਰਲੀ ਇੱਕ ਸਿਟੀ ਨੂੰ ਉੱਤੇ ਜਾਣ ਵਾਸਤੇ ਆਰਟ ਅਤੇ ਕਲਚਰ ਇਹਨਾਂ ਦੀ ਬਹੁਤ ਜ਼ਰੂਰੀ ਹੁੰਦੀ ਹੈ। ਆਰਟ ਗੈਲਰੀ ਹੈ, ਬਹੁਤ ਸੋਹਣੀ ਬਿਲਡਿੰਗ ਹੈ, ਅਤੇ ਜਦੋਂ ਉਹਨਾਂ ਨੇ ਸਾਨੂੰ ਅਪਰੋਚ ਕੀਤਾ, ਤਾਂ ਅਸੀਂ ਸੋਚਿਆ ਕਿ ਵੀ ਜੇ ਇਮੀਗ੍ਰੈਂਟਸ ਪੈਸਾ ਦੇਣ ਉਹਦਾ ਨੇਮਿੰਗ ਰਾਈਟ ਵਾਸਤੇ, ਤਾਂ ਉਹਦੇ ਨਾਲ ਸਾਡੇ ਇਮੀਗ੍ਰੈਂਟਸ ਨੂੰ ਵੀ ਥੋੜ੍ਹੀ ਐਜ਼ ਏ ਇਮੀਗ੍ਰੈਂਟ ਸਾਡੀ ਐਕਸੈਪਟੈਂਸ ਲੈਵਲ ਉਹ ਬੈਟਰ ਹੋ ਜਾਂਦੀ ਹੈ। ਅਤੇ ਉਹਦੇ ਨਾਲ ਦੂਜਾ ਇਹ ਹੁੰਦਾ ਕਿ ਜੋ ਸਾਡੇ ਬਾਕੀ ਪੰਜਾਬੀ ਭਰਾ ਜਾਂ ਬਾਕੀ ਲੋਕ ਨੇ, ਉਹ ਵੀ ਸੋਚਦੇ ਨੇ ਕਿ ਬਈ ਜਿਸ ਕਮਿਊਨਿਟੀ 'ਚ ਅਸੀਂ ਕੰਮ ਕਰਦੇ ਹਾਂ, ਜੋ ਜਿਸ ਕੰਟਰੀ 'ਚ ਅਸੀਂ ਆਏ ਹਾਂ, ਜੋ ਸਾਨੂੰ ਰੋਜ਼ੀ ਰੋਟੀ ਪ੍ਰੋਵਾਈਡ ਕਰਦਾ ਹੈ, ਅਸੀਂ ਉਹਨੂੰ ਵੀ ਕੁਛ ਦੇਈਏ ਵਾਪਸ 'ਚ। ਸੋ ਉਹਦੇ ਨਾਲ ਸਾਰਿਆਂ ਦਾ ਭਲਾ ਹੁੰਦਾ ਹੈ, ਹਰ ਆਦਮੀ ਗਰੋ ਕਰਦਾ। ਜੋ ਡਾਕਟਰ ਪ੍ਰੇਮ ਸਿੰਘ ਮਹਾਰਾਜ ਅਤੇ ਇਹਨਾਂ ਦੇ ਪਰਿਵਾਰ ਵੱਲੋਂ ਨੌਰਕਸ ਕਾਲਜ ਨੂੰ $2.5 million ਅਤੇ ਵੱਖ ਵੱਖ ਹੋਰ ਸੰਸਥਾਵਾਂ ਨੂੰ ਬਹੁਤ ਵੱਡੀ ਡੋਨੇਸ਼ਨ ਦਿੱਤੀ ਗਈ ਹੈ, ਉਸ ਦੇ ਨਾਲ ਬਹੁਤ ਮੇਨ ਸਟ੍ਰੀਮ ਕਮਿਊਨਿਟੀ ਦੇ ਵਿੱਚ ਪੰਜਾਬੀਆਂ ਦਾ, ਹਿੰਦੁਸਤਾਨੀ ਦਾ ਨਾਂ ਜਿਹੜਾ ਬਹੁਤ ਉੱਚਾ ਹੋਇਆ। ਡਾਕਟਰ ਸਾਹਿਬ, ਅੱਜ ਦੇ ਇਸ ਖਾਸ ਮੌਕੇ 'ਤੇ ਅਸੀਂ ਤੁਹਾਨੂੰ ਬਹੁਤ ਮੁਬਾਰਕ ਦਿੰਦੇ ਹਾਂ, ਕਿਉਂਕਿ ਤੁਹਾਡਾ ਜਨਮ ਦਿਨ ਵੀ ਆ। ਅਸੀਂ ਇਹ ਵਿਸ਼ ਕਰਦੇ ਹਾਂ ਤੁਮ ਜੀਓ ਹਜ਼ਾਰੋਂ ਸਾਲ। ਲੰਮੇ ਸਮਾਂ ਜੀਓ, ਇਸੇ ਤਰ੍ਹਾਂ ਹੀ ਸਮਾਜ ਦੀ ਅਤੇ ਸਾਡੇ ਭਾਈਚਾਰੇ ਦੀ ਸੇਵਾ ਕਰਦੇ ਰਹੋ।